ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਇਸ ਰੀਆਰਡਰ ਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇਸ ਨੂੰ ਸਕਿਮ ਅਤੇ ਸਕੈਨ ਕਰਦੇ ਹਾਂ ਤੇ ਪਤਾ ਲਾਉਂਦੇ ਹਾਂ ਕਿ ਇਸ ਦੇ ਵਿੱਚ ਕਿਸ ਦੇ ਬਾਰੇ ਗੱਲ ਹੋ ਰਹੀ ਹੈ। ਇਸ ਨੂੰ ਸਕਿਮ ਅਤੇ ਸਕੈਨ ਕਰਕੇ ਆਪਾਂ ਨੂੰ ਪਤਾ ਲੱਗਦਾ ਹੈ ਕਿ ਇਸ ਦੇ ਵਿੱਚ ਵੋਲਕਸਵੈਗਨ ਦੇ ਬਾਰੇ ਗੱਲ ਹੋਈ ਹੈ ਅਤੇ ਇਨਵੈਸਟਰਸ ਦੇ ਬਾਰੇ ਗੱਲ ਹੋਈ ਹੈ। ਨਾਲ ਹੀ ਨਾਲ ਇੱਕ ਕੰਪੈਰੀਜ਼ਨ ਦਿੱਤਾ ਗਿਆ ਹੈ ਅਤੇ ਸ਼ੇਅਰਸ ਦੀ ਜਾਣਕਾਰੀ ਦਿੱਤੀ ਗਈ ਹੈ ਜਿਸ ਦੇ ਵਿੱਚ ਅਰਨਿੰਗਸ ਮੈਂਸ਼ਨ ਕੀਤੀਆਂ ਗਈਆਂ ਹਨ। ਹੁਣ ਆਪਾਂ ਆਪਣਾ ਟੌਪਿਕ ਸੈਂਟੈਂਸ ਲੱਭਦੇ ਹਾਂ। ਟੌਪਿਕ ਸੈਂਟੈਂਸ ਲੱਭਣ ਦੇ ਲਈ ਆਪਾਂ ਫਿਊ ਵਰਡਸ ਰੀਡ ਕਰਾਂਗੇ ਹਰ ਇੱਕ ਲਾਈਨ ਦੇ। ਸਟਾਰਟਿੰਗ ਫਰੋਮ ਦਾ ਫਰਸਟ, the main problem with Volkswagen is the past। ਇੱਥੇ ਉਹਨਾਂ ਨੂੰ ਜੋ ਪ੍ਰੋਬਲਮ ਹੈ ਉਸ ਦੇ ਬਾਰੇ ਗੱਲ ਕੀਤੀ ਹੈ। ਨਾਲ ਹੀ ਨਾਲ ਇਹ ਪ੍ਰੋਬਲਮ ਨਾਲ ਕੀ ਹੋਇਆ ਜਾਂ ਕੀ ਇਫੈਕਟ ਪਿਆ ਉਸ ਦੇ ਬਾਰੇ ਕੋਈ ਜ਼ਿਆਦਾ ਜਾਣਕਾਰੀ ਨਹੀਂ ਹੈ, ਤਾਂ ਕਰਕੇ ਆਪਣਾ ਟੌਪਿਕ ਸੈਂਟੈਂਸ ਨਹੀਂ ਹੈ। Despite posting healthy profits, Volkswagen shares trade at a discount to peers due to bad reputation among investors। ਜੇ ਦੇਖੀਏ ਤਾਂ ਆਪਾਂ ਨੂੰ ਇੱਥੇ ਇਸ ਦਾ ਆਨਸਰ ਇੱਕ ਤਰ੍ਹਾਂ ਦਾ ਮਿਲਿਆ ਹੈ। ਕਿਉਂ? ਡਿਸਪਾਈਟ healthy profits ਦੇ ਬਾਵਜੂਦ ਵੀ ਉਹ ਡਿਸਕਾਊਂਟ ਤੇ ਆਪਣੀ ਜੋ ਹੈ ਡਿਸਕਾਊਂਟ ਲਗਾਉਂਦੇ ਹਨ। ਕਿਉਂ ਲਗਾਉਂਦੇ ਹਨ? ਕਿਉਂਕਿ ਉਹਨਾਂ ਦੀ ਇਨਵੈਸਟਰਸ ਦੇ ਵਿੱਚ ਬੈਡ ਰੈਪੂਟੇਸ਼ਨ ਹੈ। ਨੈਕਸਟ ਹੈ ਆਪਣੇ ਕੋਲੇ many investors have been disappointed and frightened away। ਬਹੁਤ ਸਾਰੇ ਜੋ ਇਨਵੈਸਟਰਸ ਹਨ ਉਹ ਡਿਸਅਪੁਆਇੰਟ ਹੋਏ ਹਨ ਵੋਲਕਸਵੈਗਨ ਤੋਂ ਅਤੇ ਉਹ ਡਰ ਵੀ ਗਏ ਹਨ ਉਹਨਾਂ ਦੀ ਪਰਫਾਰਮੈਂਸ ਤੋਂ। ਨੈਕਸਟ ਆਪਣੇ ਕੋਲ ਹੈ ਜੀ 𝗚ਡੀਸਟਾਰਟਰਸ ਕੈਪੀਟਲ ਹਾਈਕ, an expensive foray into truck business and uncertainty about the reason for a share buyback have in recent years left investors bewildered। bewildered ਦਾ ਮਤਲਬ ਹੁੰਦਾ ਹੈ ਕਿ confused। Next ਹੈ ਆਪਣੇ ਕੋਲ Volkswagen shares trade at about 9 times in 2002 estimated earnings। ਇੱਥੇ ਉਹਨਾਂ ਦੀ ਇੱਕ ਤਰ੍ਹਾਂ ਦੀਆਂ earnings ਦਿੱਤੀਆਂ ਗਈਆਂ ਹਨ, ਨਾਲ ਹੀ ਨਾਲ BMW ਦੇ ਨਾਲ ਉਹਨਾਂ ਨੂੰ ਕੰਪੇਅਰ ਕੀਤਾ ਗਿਆ ਹੈ। ਹੁਣ ਇਸ ਨੂੰ ਪੜ੍ਹ ਕੇ ਆਪਾਂ ਨੂੰ ਜੋ ਹੈ ਪਤਾ ਲੱਗਦਾ ਕਿ ਇਸ ਦੇ ਵਿੱਚ ਜੋ ਵੋਲਕਸਵੈਗਨ ਅਤੇ ਇਨਵੈਸਟਰਸ ਹਨ ਇਹੀ ਸਭ ਤੋਂ ਇੰਪੋਰਟੈਂਟ ਹਨ। ਉਹਨਾਂ ਦੇ ਬਾਰੇ ਕਿੱਥੇ ਗੱਲ ਕੀਤੀ ਗਈ ਹੈ, ਦੋਵਾਂ ਦੀ ਜਾਣਕਾਰੀ ਆਪਾਂ ਨੂੰ ਇੱਥੇ ਮਿਲਦੀ ਹੈ। ਕੀ ਮਿਲਦੀ ਹੈ? ਡਿਸਪਾਈਟ ਪੋਸਟਿੰਗ healthy profits, Volkswagen shares trade at discount due to bad reputation among investors। ਹੁਣ ਜੇ ਆਪਾਂ ਇੱਥੇ ਕਿਉਂਕਿ ਗੱਲ ਇਨਵੈਸਟਰਸ ਤੇ ਮੁੱਕੀ ਹੈ ਤਾਂ ਜੋ ਅਗਲੀ ਗੱਲ ਹੈ ਉਹ ਵੀ ਆਪਣੇ ਇਨਵੈਸਟਰਸ ਤੇ ਹੀ ਸ਼ੁਰੂ ਹੋਵੇਗੀ। ਇੱਕ ਆਪਣੇ ਕੋਲ ਲਾਈਨ ਹੈ many investors have been disappointed and frightened away। ਬਟ ਜੇ ਇੱਥੇ ਦੇਖਿਓ ਉਹਨਾਂ ਨੇ due to bad reputation ਕਿਹਾ ਹੈ ਤਾਂ ਉਹ ਡਿਸਅਪੁਆਇੰਟ ਜਾਂ ਭੱਜ ਕਿਉਂ ਗਏ ਉਸਦਾ ਆਪਾਂ ਨੂੰ ਰੀਜ਼ਨ ਨਹੀਂ ਦਿੱਤਾ। ਇੱਥੇ ਦੇਖੀਏ disastrous capital hike and expensive foray। disastrous ਦਾ ਮੀਨਿੰਗ ਹੁੰਦਾ ਹੈ terrible, expensive foray in truck business and uncertainty about a reason for। ਇੱਥੇ ਦੇਖੀਏ ਤਾਂ ਉਹਨਾਂ ਨੇ ਜੋ ਆਪਣੀ ਪਹਿਲੀ ਲਾਈਨ ਹੈ ਉਸਨੂੰ ਹੋਰ ਐਕਸਪਲੇਨ ਕਰਦੇ ਨਾਲ ਹੀ ਦੱਸਿਆ ਹੈ ਕਿ ਰੀਜ਼ਨ ਦਿੱਤਾ ਗਿਆ ਹੈ, ਨਾਲ ਹੀ ਕਿਹਾ ਹੈ ਕਿ ਇਸੇ ਕਰਕੇ ਜੋ ਇਨਵੈਸਟਰਸ ਨੇ ਉਹ ਹੋਰ ਵੀ ਜ਼ਿਆਦਾ ਕਨਫਿਊਜ਼ ਹੋ ਗਏ। ਨੈਕਸਟ ਆਪਣੇ ਕੋਲ ਹੈ ਕਿਉਂ ਕਨਫਿਊਜ਼ ਹੋ ਗਏ, ਇਸ ਦੀ ਪ੍ਰੋਬਲਮ ਅਸਲ ਦੇ ਵਿੱਚ ਕੀ ਹੈ। ਦਿਸ ਇਜ਼ ਦਾ ਪ੍ਰੋਬਲਮ। ਇਹਨਾਂ ਦਾ ਪਾਸਟ, ਇਹਨਾਂ ਦੀ ਪ੍ਰੋਬਲਮ ਹੈ ਇਹਨਾਂ ਦੀ ਬੈਡ ਰੈਪੂਟੇਸ਼ਨ। ਨੈਕਸਟ ਹੈ ਆਪਣੇ ਕੋਲ ਉਸਦੇ ਉਹ ਪ੍ਰੋਬਲਮ ਨਾਲ ਕੀ ਇਫੈਕਟ ਪਿਆ, ਉਸਦੇ ਨਾਲ ਆਹ ਇਫੈਕਟ ਪਿਆ। ਇਨਵੈਸਟਰਸ ਡਰ ਗਏ ਅਤੇ ਡਿਸਅਪੁਆਇੰਟ ਹੋ ਗਏ। ਇਸ ਦੇ ਵਿੱਚ ਉਹਨਾਂ ਨੇ ਇੱਕ ਤਰ੍ਹਾਂ ਦਾ ਕਨਕਲੂਜਨ ਦਿੱਤਾ ਹੈ। ਕਿੱਦਾਂ ਦਿੱਤਾ ਹੈ? ਉਹਨਾਂ ਦੇ ਸ਼ੇਅਰ ਟ੍ਰੇਡ ਬਾਰੇ ਜਾਣਕਾਰੀ ਦੇ ਕੇ ਨਾਲ ਹੀ ਨਾਲ BMW ਦੇ ਨਾਲ ਕੰਪੈਰੀਜ਼ਨ ਕਰਕੇ। ਲੈਟਸ ਸੀ ਹਾਊ ਇਟ ਗੋਜ਼। ਹਾਂਜੀ, ਆਪਣਾ ਆਨਸਰ ਬਿਲਕੁਲ ਸਹੀ ਹੈ। ਆਪਾਂ ਆਪਣਾ ਆਨਸਰ ਕਿਵੇਂ ਸਹੀ ਕੀਤਾ? ਸਭ ਤੋਂ ਪਹਿਲਾਂ ਆਪਾਂ ਪਤਾ ਕੀਤਾ ਕਿ ਗੱਲ ਕਿਸ ਦੇ ਬਾਰੇ ਹੋਈ ਹੈ। ਗੱਲ ਵੋਲਕਸਵੈਗਨ ਅਤੇ ਇਨਵੈਸਟਰਸ ਦੀ ਹੋਈ ਹੈ। ਫਿਰ ਆਪਾਂ ਇਸ ਦਾ ਮੀਨਿੰਗ ਅੰਡਰਸਟੈਂਡ ਕੀਤਾ ਅਤੇ ਦੇਖਿਆ ਕਿ ਇਸ ਦੇ ਨਾਲ ਜੋ ਅਗਲੀ ਲਾਈਨ ਹੈ ਉਹ ਕਿਹੜੀ ਬਣਦੀ ਹੈ। ਆਪਣੇ ਕੋਲ ਇਨਵੈਸਟਰਸ ਦੇ ਬਾਰੇ 2 ਲਾਈਨਸ ਸਨ ਪਰ ਇਸ ਦੇ ਵਿੱਚ ਇਨਫੋਰਮੇਸ਼ਨ ਫੁੱਲ ਨਹੀਂ ਸੀ ਜੋ ਇਸ ਦੇ ਨਾਲ ਰਿਲੇਟ ਕਰ ਸਕੇ। ਇਸ ਦੇ ਵਿੱਚ ਸੀ ਤਾਂ ਕਰਕੇ ਆਪਾਂ ਇਸ ਨੂੰ ਆਪਣਾ ਪੇਅਰ ਬਣਾਇਆ। ਫਿਰ ਆਪਾਂ
ਆਪਣੀ ਕੀ ਪ੍ਰੋਬਲਮ ਸੀ ਉਸ ਦੇ ਵਿੱਚ, ਉਸ ਦੇ ਬਾਰੇ ਜਾਣਕਾਰੀ ਦਿੱਤੀ। ਫਿਰ ਨੈਕਸਟ ਉਹ ਪ੍ਰੋਬਲਮ ਦੇ ਨਾਲ ਕੀ ਹੋਇਆ ਅਤੇ ਲਾਸਟ ਦੇ ਵਿੱਚ ਆਪਣਾ ਕਨਕਲੂਜਨ ਆ ਗਿਆ। ਥੈਂਕ ਯੂ।